ਔਰ ਧਾਰਾ ਦੇ ਅੰਦਰ ਨਾਮ ਹਰਦ ਮੈਂ ਦੇਖਿਆ ਭਗਵਾਨ ਨੂੰ ਕਿਠਾ ਫਰਮਾਨ ਸਕਾਰਾ ਨਾਨ ਕੋ ਉਹ ਅਪਰਸ ਸਗਲ ਨਜ਼ਾਰਾ ਅਸ਼ਟ ਪਦੀ ਮੁਖੇ ਮਾਹੀ ਰਸਨੇ ਦਰਸੋ ਨਿਰਮੇ ਪ੍ਰੀਮ ਰੰਗਨ ਦਰਸੋ ਪਰਤਰੇ ਰੰਗਨੇ ਦੇਖਿਆ ਨੇਤਰ ਸਾਹਿਬ ਦੀ ਬੈਲ ਸੰਤ ਸੰਗ ਹੇਤ ਕਰਮਾ ਸਮੇ ਕਾਹੂ ਕੀ ਨਿੰਦਾ ਆਪੇ ਜਾਣੇ ਆਪਸ ਕੋ ਨਿੰਦਾ ਗੁਰਪ੍ਰਸਾਦ ਦੇਖਿਆ ਪਰ ਹਰਿਆ ਨਾਨਕੀ ਦਾਸ ਨੇ ਮਨ ਤੇ ਡਰਿਆ ਇੰਦਰੀ ਜਿਤ ਪੰਜ ਦੋਸ ਤੇ ਰਹਿ ਤੋ ਨਾਨਕੋਟ ਮਿਲੇ ਕੋ ਐਸਾ ਪਰਸੋ ਬੈਸਨੋ ਸੋ ਜਿਸ ਉੱਪਰ ਸੋ ਪਰਸਾਨ ਦਿਸਣ ਕੀ ਮੈਂ ਕਹੀ ਭੇਨੇ ਗਰਭ ਕਰਤ ਹੋਵੇ ਨੇ ਕਰਮੇ ਤਿਸ ਬੈਸਨੋ ਕੋ ਮਰਮੇ ਧਰਮੇ ਕਾਹੂ ਬਲਕੀ ਚੌਨੇ ਬਾਛਾ ਕੇਵਲ ਭਗਤ ਕੀਰਤਨ ਸਿੰਘ ਰਾਜਾ ਮੰਤਰ ਅੰਤਰ ਸਿਮਰਨ ਕੋ ਪਾਲ ਸਮੂਹ ਪ੍ਰਹੋਤ ਕਰ ਪਾਲ ਆਦਰੇ ਅਵਰੇ ਨੰਤ ਪਾਵੇ ਨਾਨਕੋ ਉਵੇਂ ਬੈਸਵੇ ਪਰਮ ਦਸ ਪਾਵੇ ਭਗਵਤੀ ਭਗਵੰਤ ਭਗਤ ਦਾ ਰੰਗ ਸਗਲ ਦੇ ਅੱਗੇ ਦੁਸ਼ਟ ਕਾ ਸੰਗ ਮੰਤੇ ਬੰਸੇ ਸਗਲਾ ਭਰਮੇ ਕਰ ਪੂਜੇ ਸਗਲ ਪਾਰ ਬ੍ਰਹਮ ਸਾਹ ਸੰਗਤ ਆਪਾਂ ਮੂਲ ਖੋਵੇ ਤੁਸ ਭਗਵਤੀ ਜੀ ਮੈਂ ਤੋ ਉੱਤਮ ਹੋ ਗਿਆ ਭਗਵੰਤ ਜੀ ਤਾਂ ਕਰੇ ਮੁਕ ਨੂੰ ਤੇ ਮੰਤ ਨਾਰ ਦਾ ਵਚਨ ਬਰੀ ਦੇ ਅਰ ਕੇ ਕਰਮੇ ਹਰਦਾ ਬਸਾਵੇ ਨਾਲ ਕੇ ਸਭ ਭਗਵਤੀ ਭਗਵੰਤ ਦੇ ਪਾਵੇ ਸੋ ਪੰਡਿਤ ਜੀ ਦੇ ਉੱਪਰ ਬੇਟਾ ਰਾਮ ਦੇ ਨਾਮ ਤੇ ਸੋਤਾ ਰਾਮ ਦੇ ਅਨਸਾਰ ਇਸ ਪੂਜਾ ਸਪੰਦ ਕਰਦੇ ਜਗ ਜੀ ਦਾ ਰੱਬੀ ਕਥਾ ਹਰਦਾ ਬਸਾਵੇ ਸੋ ਪੰਡਿਤ ਜੀ ਦੇ ਨਾਮ ਦਾ ਵੇਦ ਪੁਰਾਣ ਸਿਮਰਤ ਦੂਜਾ ਮੂਲ ਹੈ ਸੁਖ ਮਦਨ ਹੂਨ ਚੌਵਰ ਨਾ ਕੋ ਦੇਸ ਦੇਸ ਨਾਨਕ ਉਸ ਪੰਡਿਤ ਕੋ ਸਦਾ ਦੇਸ ਬੀਜ ਮੰਤਰ ਸਰਬ ਕੋ ਗਿਆਨ ਚੌਵਰ ਨਾ ਮੈਂ ਜਪੈ ਕੋ ਨਾਮ ਜੋ ਜੋ ਜਪੈ ਜਿਸਕੀ ਗੱਤ ਹੋ ਸਾਹ ਸਿੰਘ ਪਾਵੇ ਜਨ ਕੋ ਕਰ ਕਿਰਪਾ ਤ੍ਰੋੜ ਧਾਰੇ ਪਸ ਤ੍ਰੋਧ ਮੁਕਤ ਪਾਥਰ ਕੋ ਧਾਰੇ ਸਰਵ ਰੋਗ ਕਾ ਅਖਦ ਨਾਮ ਕਲਿਆਂ ਦੇ ਮੰਗਲ ਗੁਣ ਗਾਇਨ ਕਾਹੂ ਜੋਤ ਕਿਤੇ ਨਾ ਪਾਈਆ ਧਰਮ ਨਾਨਕ ਉਸ ਮਿਲੇ ਜਿਸ ਲਿਖਿਆ ਤੁਰ ਕਰਮ ਜਿਸਕਾ ਮਨ ਪਾਰ ਬ੍ਰਹਮ ਕਾ ਨਿਵਾਸ ਜਿਸਕਾ ਨਾਮ ਸਤ ਰਾਮ ਦਾਸ ਆਤ ਬ੍ਰੰਤ ਸੋ ਨਦਰੀ ਆਇਆ ਦਾਸ ਦੀ ਸੰਤਨ ਭਾਵਤਨ ਪਾਇਆ ਸਦਾ ਨਿਕਟ ਨਿਕਟ ਹਰ ਜਾਣ ਸੋ ਦਾਸ ਦਰਗਾਹ ਪ੍ਰਵਾਨ ਆਪਣੇ ਦਾਸ ਕੋ ਆਪ ਕਿਰਪਾ ਕਰੈ ਤਿਸ ਦਾਸ ਕੋ ਸਭ ਸੋਝੀ ਕਰੈ ਸਗਲ ਸੰਗ ਆਤਮੇ ਦਾਸ ਅਸੀਂ ਜਗਤ ਨਾਨਕ ਰਾਮ ਦਾਸ ਪ੍ਰਕੀ ਆ ਗਿਆ ਆਤਮੇ ਤਾਗੈ ਜੀਵਨ ਮੁਕਤ ਸੋ ਕੁਹਾਵੇ ਤੈ ਸਾਰਕ ਤੈਸਾ ਸੋਗ ਸਦਾ ਨਾ ਤੈ ਨਹੀਂ ਭੋਗ ਤੈਸਾ ਸਵਰਨ ਤੈਸੀ ਉਸ ਮਾਟੀ ਤੈਸਾ ਅੰਮ੍ਰਿਤ ਤੈਸੀ ਬੇਖਾਟੀ ਤੈਸਾ ਮਾਂ ਤੈਸਾ ਮੋਹਨ ਤੈਸਾ ਰੰਗ ਤੈਸਾ ਰਾ ਜਾਣ ਜੋਗਰ ਪਾਏ ਸਾਹਿਬ ਜਗਤ ਨਾਨਕੋ ਬਿਰਖ ਕਹੀਆ ਜੀਵਨ ਮੁਕਤ ਪਾਰ ਬ੍ਰਹਮ ਕੇ ਸਗਲੇ ਠਾਇਆ ਜੋ ਤਿਲਕ ਘਰ ਰੱਖਿਆ ਤਸੇ ਤੁਮ ਆਏ ਉਸ ਕਰਮ ਕਰਾਵਨ ਮੋਹ ਕਾ ਭਾਵੇ ਸੋਈ ਤਨ ਹੋ ਗਏ ਪਤਰੇ ਆਪ ਹੋ ਜਾਣ ਤੇ ਤਰੰਗ ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ ਜੈਸੀ ਮੈਂ ਤੇ ਤੈਸਾ ਪ੍ਰਗਾਸ ਹੋ ਪਾਰ ਬ੍ਰਹਮ ਕਰਤਾ ਬਿਨਾਸ ਹੋ ਸਦਾ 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 ਦਇਆਲ ਸਿਮਰ ਸਿਮਰ ਮਾਨਕ ਭਏ ਨਿਹਾਲ ਸਲੋਕ